अमिताभ बच्चन की खबर भी पिक्चर भी हाथ के उन्हें अपनी गोच अपना पेट डॉग फड़िया होया और ये जड़ा सारा मीडिया लगा होया कि जी अमिताभ बच्चन के प्यारे कुत्ते की मौत सोशल मीडिया से बिग बी ने साझा किया दुख। ट्रिब्यून वर्गी अखबार जिन्हों को जो पंजाब दे विच चल रहा है जो पुलिस करती है जो हिंदुत्वी नफरत है उसके लिए कोई खबर नहीं होंगी। उसने भी खबर लाई अमिताभ बच्चन मॉर्न्स डेथ ऑफ हिज पेट डॉग सून आफ्टर ही शेयर्स द पिक्चर फैंस स्वैम द कमेंट सेक्शन विद हार्टफेल्ट मैसेजेस एंड ब्रोकन हार्ट एमोशन। ये उही अमिताभ बच्चन है जिहड़ा नवंबर 84 दी सिख नसलकुशी लई जिहड़े जिम्मेवार लोग ने राजीव गांधी तो बाद उन्हां दे विच सरे फरिश्त है। अमिताभ बच्चन जिहड़ा उस बॉडी दे कोल खड़ा है इंदिरा गांधी दा जिहड़ा उच्च हिता पुत्तर सी बनिया होया ते बांह खड़ी करके कहिंदा है खून का बदला खून। जो उहदा रोल है वह तो है ही है पर तुहानू कदे तुसीं इन्हां 38 सालां च इहदा ट्वीट नहीं देखिया होएगा कि यह कदे नवंबर के पहले हफ्ते कह रहा होए कि जी मैनू जिहड़े बेगुनाह मारे गए सी हज़ारां सिख उन्हां दा दुख है। व्यूअर्स वेलकम बैक टू प्रोग्राम। सो व्यूअर्स गलबात करन जा रहे हैं कि पिछले दिन एक खबर जड़ी ट्विटर ते भी ट्रेंड करती रही ओन टंकी मास्टर अमिताभ बच्चन दे पालतू कुत्ते दी मौत संबंधी सी जिस ते अमिताभ बच्चन दे चमचिया ने भारी दुख का इजहार किया। नवंबर 84 की सिख नसलकुशी करवाने वाले अमिताभ बच्चन नूं हज़ारां मौतों का कोई गम नहीं है पर कुत्ते लिए उसके अथरू वग रहे हैं। सो इस बारे आप गलबात कर रहे हैं। सो असं चाहवांगे कि तुसां इसी तरह बने रहना देखण सुनने लिखण लई तुहाडा सब दा बहुत बहुत धन्यवाद। जी डॉक्टर साहब की कहना चाहोगे? देखो ये जड़े कातल ने उन्होंने किवें किस किस्म के उन्होंने बेशक कोई बेध्याने ही एक दूजे के नाल उन्होंने ख्याल जुड़ जाते हैं। असं पहले सैगमेंट गल करके हटे कि जदों नरेंद्र मोदी नूं एक बाहरले कॉरसपोंडेंट ने जदों 2014 च अपनी प्राइम मिनिस्ट्रियल बिड उन्हें की इलेक्शन लड़ रहा से और उन्हें उन्हें इंटरव्यू किया तो उन्हें उन्हें कहा कि भी बेशक अदालतों ने तैनू बरी कर दिता है कि 2002 की मुसलमान नसलकुशी च तेरा कोई रोल नहीं है पर तैनू दुख तो होएगा ही तो वो एकदम कहता है हाँ अगर कुत्ते का पिल्ला भी गाड़ी के नीचे आके मरता है दुख तो होता ही है। सो ये क्योंकि ये आप कुत्तियां वाले काम करते हैं कुत्ते आम ने उन्होंने जी होर कोई तशबीह ले नज़र नहीं आया ये दसन ले कि भाई ये ईवन उन्होंने जोड़े मारे गए ने उन्होंने वो कुत्तियां दे पिल्ले ही समझते लेकिन हूँ अज जदों है तो पिछले कल अमिताभ बच्चन की खबर भी पिक्चर भी हाथ के उन्हें अपनी गोच अपना पेट डॉग फड़िया होया और ये जड़ा सारा मीडिया लगा होया कि जी अमिताभ बच्चन के प्यारे कुत्ते की मौत सोशल मीडिया से बिग बी ने साझा किया दुख नाल ही लिखा साडा छोटा जिहा दोस्त सानू छड़ के चला गया और थले रोण वाली जड़ी है वो उदी इमेज इमोजी जड़ी है उन्हें दिती और ईवन ट्रिब्यून वर्गी अखबार जिन्हों को जो पंजाब दे विच चल रहा है जो पुलिस करती है जो हिंदुत्वी नफरत है उसके लिए कोई खबर नहीं होंगी। उसने भी खबर लाई अमिताभ बच्चन मॉर्न्स डेथ ऑफ हिज पेट डॉग शेयर्स एमोशनल नोट सून आफ्टर ही शेयर्स द पिक्चर फैंस स्वैम द कॉमेंट सैक्शन with heartfelt messages and broken heart emotions. ਹੁਣ ਤੁਸੀਂ ਦੇਖੋ ਕਿ ਵੀ ਕਿਸ ਲੈਵਲ ਦੀ ਇਹ ਸੁਸਾਇਟੀ ਹੈ ਕਿਸ ਲੈਵਲ ਦੀ ਹੁਣ ਇਹ ਇਵੇਂ ਹੀ ਹੈ ਜਿਵੇਂ ਹਿਟਲਰ ਜਿਹਨੇ ਲੱਖਾਂ ਲੋਕ ਮਾਰੇ ਇਕੱਲੇ ਯਹੂਦੀ ਨਹੀਂ ਉਹਨਾਂ ਦਾ ਜ਼ਿਕਰ ਜ਼ਿਆਦਾ ਹੁੰਦਾ ਹੈ ਕਿਉਂਕਿ ਉਹਨਾਂ ਨੇ ਇੱਕ ਦੁਨੀਆ ਭਰ ਦੇ ਵਿੱਚ ਆਪਣਾ ਨੈਟਵਰਕ ਹੈ ਉਹਨਾਂ ਦਾ ਜਿਪਸੀ ਫਿਜ਼ੀਕਲ हैंडीकैप सिविल लिबर्टेरियंस मजहबी जेड़ा भी पोलिटिकल डिसीडेंट्स किन्ने और मैं कल ही कुदरती स्टालिन दा पीरियड नू देख रहा सी
ਕਿ ਵੀ ਮਿਲੀਅਨਸ ਐਂਡ ਮਿਲੀਅਨਸ ਕਿਵੇਂ ਇਹਨਾਂ ਨੇ ਵਾਈਪ ਆਊਟ ਕਰ ਦਿੱਤੇ ਔਰ ਉਸ ਸਾਰੇ ਤੋਂ ਬਾਅਦ ਇਹ ਆਉਂਦਾ ਜੀ ਹਿਟਲਰ ਵਾਜ਼ ਏ ਵੈਜੀਟੇਰੀਅਨ ਹੁਣ ਉਹਦਾ ਸ਼ਾਕਾਹਾਰੀ ਇਹ ਇਵੇਂ ਹੀ ਹੈ ਵੀ ਤੁਹਾਨੂੰ ਜਿਹੜਾ ਹਿਊਮਨ ਬਲੱਡ ਡਿਸਚਾਰਜ ਫਿਰ ਇਹ ਤੁਸੀਂ ਸਪਿਲ ਕੀਤਾ ਕਰ ਰਹੇ ਹੋ ਜ਼ੁਲਮ ਕਰ ਰਹੇ ਹੋ ਆਮ ਉਹ ਤੁਹਾਨੂੰ ਤੁਸੀਂ ਉਹਦੇ 'ਚੋਂ ਪਲੇਸ਼ਰ ਲੈ ਇਹੀ ਜਦੋਂ ਜਿਨ੍ਹਾਂ ਨੂੰ ਇਸ ਲੈਵਲ 'ਤੇ ਕਿਹਾ ਜਾਂਦਾ ਕਿ ਭਾਈ ਇਹ ਇੱਕ ਬਿਮਾਰੀ ਹੈ ਕਿ ਵੀ ਇਹ ਉਸ ਕਿਸਮ ਦਾ ਉਹਨਾਂ ਦਾ ਸੈਡੀਸ਼ੀਅਸ ਜਿਹੜਾ ਉਹ ਪੂਰਾ ਹੁੰਦਾ ਸੈਡਿਸਟਿਕ ਬਿਹੇਵੀਅਰ ਹੁੰਦਾ ਜਿਨ੍ਹਾਂ ਦਾ ਸੈਡਿਸਟ ਕਹਿੰਦੇ ਨੇ ਇਹਨਾਂ ਨੂੰ ਸੋ ਇਹੀ ਹੁੰਦਾ ਸੈਡਿਜ਼ਮ ਕਿ ਵੀ ਇੱਕ ਪਾਸੇ ਤੁਸੀਂ ਪਲੇਸ਼ਰ ਲੈ ਰਹੇ ਹੋ ਕਿ ਚਾਰ ਚੁਫੇਰੇ ਖੂਨ ਡੁੱਲ ਰਿਹਾ ਬੇਗੁਨਾਹ ਦਾ ਪਰ ਦੂਸਰੇ ਪਾਸੇ ਜਿਹੜਾ ਤੁਸੀਂ ਸ਼ਾਕਾਹਾਰੀ ਹੋ ਹੁਣ ਅਮਿਤਾਬ ਬੱਚਨ ਜਿਹਨੂੰ ਆਪਣੇ ਇਸ ਕੁੱਤੇ ਦੇ ਮਰੇ ਦਾ ਇੰਨਾ ਕੁ ਦੁੱਖ ਹੈ ਕਿ ਵੀ ਉਹਨੇ ਸੋਸ਼ਲ ਮੀਡੀਆ 'ਤੇ ਕੀਤਾ ਔਰ ਤੁਸੀਂ ਉਹਦੇ ਅੱਗੋਂ ਦੇਖੋ ਕਿਸ ਕਿਸਮ ਦੇ ਲੋਕ ਅੱਗੋਂ ਕਿਸ ਕਿਸਮ ਦੇ ਉਹਨਾਂ ਦੇ ਫੋਲੋਅਰ ਹੁੰਦੇ ਨੇ ਔਰ ਹੁਣ ਈਵਨ ਜਦੋਂ ਅਸੀਂ ਦੇਖਦੇ ਹਾਂ ਵੀ ਇੱਕ ਤਬਕਾ ਜਿਹੜਾ ਹਿੰਦੂ ਤਵੀਆਂ ਦਾ ਜਾਂ ਮੈਜੋਰੀਟੇਰੀਅਨ ਹਿੰਦੂਆਂ ਦਾ ਸਿੱਖਾਂ ਨੂੰ ਕਹੇਗਾ ਕਿ 84 ਕੋ ਭੁੱਲ ਜਾਓ ਲੁੱਕ ਫੋਰਵਰਡ ਅਤੇ ਉਹੀ ਜਦੋਂ ਕੋਈ ਵਾਕਿਆ ਸਿੱਖ ਜਿਹੜਾ ਚੈਲੰਜ ਦਾ ਕਰਦੇ ਨੇ ਅਤੇ ਨਾਲ ਦੀ ਨਾਲ ਉਹਨਾਂ ਦਾ ਹੁੰਦਾ ਕਿ 84 ਯਾਦ ਕਰਵਾ ਦੇਵੇ 84 ਦੁਹਰਾ ਦੇਵੇ ਹੁਣ 84 ਚ ਫਸੇ ਹੋਏ ਲੋਕ ਜਿਹੜੇ ਨੇ ਉਹ ਤੁਹਾਨੂੰ ਕਿਵੇਂ ਉਹਨੂੰ ਹੀ ਤੁਹਾਡੀ ਮੈਮਰੀ ਅਰੇਜ਼ ਕਰਨ ਲਈ ਵੀ ਇਸਤੇਮਾਲ ਕਰਦੇ ਨੇ ਕਿ ਵੀ ਤੁਸੀਂ ਜਿਹੜਾ ਉਸ ਸਾਰੇ ਨੂੰ ਯਾਦ ਦਹਾਨੀ ਨਾ ਕਰੋ ਕਿ ਤੁਹਾਡੇ ਨਾਲ ਵਾਪਰਿਆ ਕੀ ਹੈ ਪਰ ਜਦੋਂ ਤੁਸੀਂ ਫਿਰ ਵੀ ਸਿਰ ਚੁੱਕ ਕੇ ਕੋਈ ਗੱਲ ਕਰਨੀ ਚਾਹੁੰਦੇ ਹੋ ਫਿਰ ਤੁਹਾਡੇ ਸਿਰ ਦੇ ਉੱਤੇ ਤਲਵਾਰ ਰੱਖ ਕੇ ਤੁਹਾਨੂੰ ਕਹਿੰਦੇ ਨੇ ਕਿ 84 ਭੁੱਲ ਗਈ ਵੀ ਉਹ ਤੁਹਾਨੂੰ ਭੁੱਲਣ ਵੀ ਨਹੀਂ ਦੇਣਾ ਚਾਹੁੰਦੇ ਪਰ ਇਸ ਦੇ ਤੌਰ 'ਤੇ ਕਿ ਉਹ ਜ਼ਾਲਮ ਨੇ ਔਰ ਉਹਨਾਂ ਦੇ ਥੱਲੇ ਤੁਸੀਂ ਆਪਣੇ ਆਪ ਨੂੰ ਜਿਹੜਾ ਉਹ ਬਿਲਕੁਲ ਸਬਜੂਗੇਟ ਹੋ ਕੇ ਰਹਿਣਾ ਉਹਨਾਂ ਸਾਹਮਣੇ ਅੱਖ ਚੁੱਕ ਕੇ ਨਹੀਂ ਦੇਖਣਾ ਹੁਣ ਮੇਰੇ ਲਈ ਤਾਂ ਇਹ ਕੋਈ ਖਬਰ ਵੀ ਨਹੀਂ ਸੀ ਕਿ ਮਰ ਗਿਆ ਕੁੱਤਾ ਉਹਦਾ ਪਰ ਮੈਨੂੰ ਇਹ ਲੱਗਾ ਕਿ ਜਿਹਨੂੰ ਇੰਨਾ ਨੈਸ਼ਨਲ ਮੀਡੀਆ ਨੇ ਔਰ ਉਹਨਾਂ ਦੇ ਟੀਵੀ ਨੈਟਵਰਕ ਨੇ ਵੀ ਡਿਸਕਸ ਕੀਤਾ ਜੇ ਉਹਦਾ ਕੁੱਤਾ ਨਾ ਉਹਨੇ ਨਾਮ ਹੀ ਨਹੀਂ ਦੱਸਿਆ ਵੀ ਕੁੱਤੇ ਦਾ ਕੀ ਹੈ ਪਰ ਉਹਦਾ ਕੁੱਤਾ ਉਹਨੇ ਕਿਹਾ ਜੀ ਇਹ ਮੀਆਂ ਛੱਡ ਕੇ ਚਲਾ ਗਿਆ ਸਾਨੂੰ ਔਰ ਉਹਦੇ ਦੂਜੇ ਵੀ ਨੇ ਹੁਣ ਇਹ ਉਹੀ ਅਮਿਤਾਬ ਬੱਚਨ ਹੈ ਜਿਹੜਾ ਨਵੰਬਰ 84 ਦੀ ਸਿੱਖ ਨਸਲਕੁਸ਼ੀ ਲਈ ਜਿਹੜੇ ਜ਼ਿੰਮੇਵਾਰ ਲੋਕ ਨੇ ਰਾਜੀਵ ਗਾਂਧੀ ਤੋਂ ਬਾਅਦ ਉਹਨਾਂ ਦੇ ਵਿੱਚ ਇਹ ਸਰੇ ਫਰਿਸ਼ਤ ਹੈ ਇੰਦਰਾ ਗਾਂਧੀ ਦੀ ਡੈੱਡ ਬਾਡੀ ਪਈ ਹੋਈ ਹੈ ਹਜ਼ਾਰਾਂ ਲੋਕ ਜਿਹੜੇ ਨੇ ਉਹ ਲਿਆਉਂਦੇ ਜਾ ਰਹੇ ਨੇ ਔਰ ਪੂਰਾ ਖੁੱਲ੍ਹ ਕਿਉਂਕਿ ਐਚ ਕੇ ਐਲ ਭਗਤ ਜਿਹੜਾ ਜਿਹਨੂੰ ਬਾਅਦ 'ਚ ਉਹਨੇ ਅੱਗੋਂ ਵੀ ਨਿਵਾਜਿਆ ਇਨਫੋਰਮੇਸ਼ਨ ਐਂਡ ਬ੍ਰੋਡਕਾਸਟਿੰਗ ਮਿਨਿਸਟਰ ਉਸ ਵੇਲੇ ਤੱਕ ਸੀ ਜਾਂ ਕੌਣ ਹੈ ਜੋ ਵੀ ਉਹ ਫੁੱਲ ਸਕੇਲ ਟੀ ਵੀ 'ਤੇ ਦਿਖਾ ਰਿਹਾ ਔਰ ਇਹ ਇਕਦਮ ਅਮਿਤਾਬ ਬੱਚਨ ਜਿਹੜਾ ਉਸ ਬਾਡੀ ਦੇ ਕੋਲ ਖੜ੍ਹਾ ਇੰਦਰਾ ਗਾਂਧੀ ਦਾ ਜਿਹੜਾ ਉਹ ਚਹਿਤਾ ਪੁੱਤਰ ਸੀ ਬਣਿਆ ਹੋਇਆ ਅਤੇ ਬਾਂਹ ਖੜੀ ਕਰਕੇ ਕਹਿੰਦਾ ਖੂਨ ਕਾ ਬਦਲਾ ਖੂਨ ਔਰ ਉਹ ਦੂਰਦਰਸ਼ਨ 'ਤੇ ਜਾ ਰਿਹਾ ਨਾਰਾ ਨਾਲ ਦੀ ਨਾਲ ਕਹਿੰਦਾ ਕਿ ਵੀ ਇਸ ਖੂਨ ਕੇ ਛੀਂਟੇ ਕਾਤਲੋਂ ਕੇ ਘਰ ਤੱਕ ਪਹੁੰਚਾ ਦਿਉ ਹੁਣ ਇਹ ਸਟੇਟਮੈਂਟ ਬੜੀ ਕਲੀਅਰ ਹੈ ਜੋ ਅੱਜ ਇਹਨਾਂ ਦੀ ਹਿੰਦੂ ਤਵੀਆਂ ਦੀਆਂ ਧਰਮ ਸੰਸਦਾਂ ਕਹਿੰਦੀਆਂ ਨੇ ਕਿ ਵੀ ਮੁਸਲਮਾਨ ਨਸਲਕੁਸ਼ੀ ਕਰੋ ਇਹਨਾਂ ਦੀ ਹੁਣ ਇਹ ਸਿੰਪਲ ਸੀ ਕਿ ਵੀ ਇਸ ਖੂਨ ਕੇ ਛੀਂਟੇ ਕਾਤਲੋਂ ਕੇ ਘਰੋਂ ਤੱਕ ਪਹੁੰਚਾ ਦਿਉ ਔਰ ਉਸ ਤੋਂ ਪਹਿਲਾਂ ਨਾਰਾ ਖੂਨ ਕਾ ਬਦਲਾ ਖੂਨ ਕਿ ਜੇ ਇੰਦਰਾ ਗਾਂਧੀ ਦਾ ਖੂਨ ਹੋਇਆ ਤਾਂ ਹੁਣ ਤੁਸੀਂ ਸਿੱਖਾਂ ਦਾ ਖੂਨ ਵਹਾਓ ਹੁਣ ਇਹ ਉਹ ਲੋਕ ਨੇ ਜਿਹੜੇ ਇਕੱਲੇ ਇਹੀ ਨਹੀਂ ਕਿ ਮੈਂਟਲੀ ਸਿੱਖ ਸੈਡਿਸਟ ਨੇ ਹੁਣ ਜੇ ਕੋਈ ਅਮਿਤਾਬ ਬੱਚਨ ਨੂੰ ਉਹਦੀ ਸਿੱਖ ਮਾਂ ਨਾਲ ਜੋੜ ਕੇ ਕਹਿਣਾ ਚਾਹੇ ਕਿ ਜੀ ਦੇਖੋ ਕਿਵੇਂ ਔਰ ਕਦੇ ਵੀ ਹੁਣ ਉਹਨੂੰ ਕੁੱਤੇ ਦੇ ਮਰੇ ਦਾ ਇੱਕ ਤਾਂ ਜੋ ਉਹਦਾ ਰੋਲ ਹੈ ਉਹ ਤਾਂ ਹੈ ਹੀ ਹੈ ਪਰ ਤੁਹਾਨੂੰ ਕਦੇ ਤੁਸੀਂ ਇਹਨਾਂ 38 ਸਾਲਾਂ 'ਚ ਇਹਦਾ ਟਵੀਟ ਨਹੀਂ ਦੇਖਿਆ ਹੋਏਗਾ ਕਿ ਇਹ ਕਦੇ ਨਵੰਬਰ ਦੇ ਪਹਿਲੇ ਹਫ਼ਤੇ ਕਹਿ ਰਿਹਾ ਹੋਏ ਕਿ ਜੀ ਮੈਨੂੰ ਜਿਹੜੇ ਬੇਗੁਨਾਹ ਮਾਰੇ ਗਏ ਸੀ ਹਜ਼ਾਰਾਂ ਸਿੱਖ ਉਹਨਾਂ ਦਾ ਦੁੱਖ ਹੈ ਬਿਲਕੁਲ ਜੋ ਇੰਦਰਾ ਗਾਂਧੀ ਨੂੰ ਵੀ ਰੋਲ ਹੈ ਭਾਵੇਂ ਉਹਨੂੰ ਵੀ ਕਹਿ ਦੇ ਕਿ ਜਿਵੇਂ ਮੇਰੀ ਮਾਂ ਮਰ ਗਈ ਸੀ ਪਰ ਨਾਲ ਇੱਕ ਲਾਈਨ ਕੋਈ ਇਹ ਵੀ ਤਾਂ ਕਹਿ ਸਕਦਾ ਕਿ ਭਾਈ ਇਹ ਜਿਹੜਾ ਮੈਨੂੰ ਅਫਸੋਸ ਹੈ ਉਹਦੇ ਤੋਂ ਹੀ ਘੱਟੋ ਘੱਟ ਪਾਰਟਲੀ ਇੱਕ ਕਲਾਸ ਤਾਂ ਕਹਿ ਸਕਦੀ ਸੀ ਜੀ ਚਲੋ ਭਾਵੇਂ ਉਦੋਂ ਉਹਨੇ ਕਰ ਵੀ ਦਿੱਤਾ ਪਰ ਘੱਟੋ ਘੱਟ ਉਹ ਜਿਹੜਾ ਉਸ ਲਈ ਸ਼ਰਮਿੰਦਾ ਹੁਣ ਕੁੱਤੇ ਮਰੇ ਦਾ ਜਿਹੜਾ ਉਸ ਨੂੰ ਵਿਰਾਗ ਜਾਗਿਆ ਹੋਇਆ ਲੇਕਿਨ ਇਸ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਵੀ
ये जदों इन्हें डॉक्टर स्टैलिन ने जेनोसाइड दी स्टेजेस दित्तियां ने कि भैया इनियां स्टेजेस जे हुंदा है तो उदे च एक पार्ट जिहड़ा एंड हुंदा जिहड़ा स्टेट जां उहदे जिहड़े अपरेटस का हिस्सा हुंदे ने करन वाले डिनायल कि वह मुनकर हुंदे ने सो ये कल्ला मुनकर होना नहीं है ये सिखां दे जख्मां ते लून छिड़कना है कि तुहाडे हज़ारां डेड बॉडीज जिहड़ियां जिउंदे गलां च टायर पा के साड़े तेरे खून का बदला खून कहण नाल लेकिन तो उन्हां दी औकात जिहड़ी आ उस दे इक पालतू कुत्ते जिन्ने भी नहीं है। जी डॉक्टर साहब तुहाडा बहुत बहुत धन्यवाद। सो ब्रेक व्यूअर्स तो सानू इस तरह बने रहना मिलते हैं आफ्टर दिस शॉर्ट ब्रेक।